विचार पकड़े होकर रख सकी जे किसी ने होर ने विचार रखने तो आगे स्टेज पर बोल सकते हो। इन्ने मैं शब्दों में गल को समाप्त करूंगा। जे कोई भी बोलना चाहता है सोडे चो तो इतने आके बोलो स्टेज पर और दरिया से बैठो खड़ो ना। आ टेंट टेंटा सोडे वास्ते छां वास्ते मैट ये ब्याह बिछाते होंगे तो आप धरने के बिछाई बैठे तो इस करके सोडे वास्ते सारे प्रबंध पानी का चाह का उत्ते धुपना लगे ठीक है। अज हवा भी छड़ रखी है रब ने मेहर कर रखी है साढ़े ते तो सारे इतने आके बैठो भाई जी। किसी ने भी परे होकर गल नहीं सुननी साइड से होकर खड़ के कचर कचर से करी जाने इन्ने शब्दों के मैं समाप्ति करता। जो कोई बोलना सानू आके दस दे भी इतने बोलना बुलावे उन्होंने। सत श्रीकाल जी। बिजली प्रशासन मुर्दाबाद। साड़ी बिजली 8 घंटे शुरू करो। साड़ी बिजली 8 घंटे शुरू करो। साडे हक साडे हक साडा हक। जोर नाल दया करो नारे फिर की आवाज मुझ पैसे किसी के बैठे ना कोई आ ही जाए। बहुत बहुत धन्यवाद। होर संगत को फोन मारो गुरुद्वारे की अनाउंसमेंट कराओ भी भाई आओ ज्यादा से ज्यादा। हुण साडा वीर राजू आया रोण तो वह भी आपके शब्द विचार रखूगा। राजू वीर रोण तो 7000 किले का दिता 10 करोड़ 59 लाख रुपया सारे जिले में आया 65 पिंड से बीमा अजे साडा बाकी है मुआवजा आया वो 10 करोड़ 59 लाख 7000 किले दिता गया और टर्म ऑफ कंडीशन लाइसेंस 5 किलों देवे। मान लो इतने काशी बैठा है 50 किले गए गए तो यू मुआवजा सिर्फ 5 किलों ही मिलेगा। 45 किले कितने भी गए वे तो वोटा वेले इतने बड़े बड़े आंकड़े लाने सोडे को असी आता जो किया कल भी रौला पा के गए हो गए। चलो खैर उन्होंने कल असं इतने है नहीं सी मौके से नहीं तो क्वेश्चन अखा चक्खा पा के पूछने से। चलो पर कहने का भाव भी जागण की लड़ है लड़न की लड़ है दरी साड़ी ताकत है। इतने आके बैठा मसले साढ़े हल हो नहीं हो सकता ना हल हो पर जिन्ना चर संगत नहीं आती उन्ना चर मसले भी नहीं हल होंगे। ये भी गल क्लीयर है क्योंकि 6 घंटे कोई कला मेरा या थोड़ा परसनल मुद्दा नहीं सारे इलाके का तिना पिंडा का पूरे जिले 8 घंटे साढ़े ना 6 घंटे ठीक है। तो जे इनू 8 घंटे करवाना लड़ाई भी लड़नी पू जोर भी लाना पेगा इट ना इट खड़कानी भी पेगी पर रणनीति बना के चलों क्योंकि लोगों को थोड़ा थोड़ा गर्म करना पेगा। सानू पता अपने वाले शही उठते ही नहीं तो जो फाल गए फिर बहते नहीं तो वह तरीके असं भी उस तरीके रणनीति बनाई है भी हौली हौली गर्म किया जाए एक बार गर्म करके घर घर तक चर्चा कराई जाए पहुँचाई जाए आवाज ताकि आप लड़ सकी ताकि आप अपनी मंग मनवा सकी। तो इस करके गल्लां होर भी बहुत ने पर मैं जे कहूँ इतने वीर बोलना चाहते बोलो एक चीज़ होर बोलिया करो इतने आ स्टेजा जी छोटिया लगदिया होंगे ने इतने चाहे कुछ ही बोल दो कोई परवाह नहीं इतने किड़ा कोई लोग सभा विधानसभा से बोल रहे भी अपने पैर वाला दुनिया इधर की इधर जा उधर की उधर कोई गल नहीं 2-4 शब्द इधर उधर हो जाएंगे फिर क्यों जूगी वीड्डी गल पर बोलिया करो को जिन्ना चर आप बोलना नहीं सीखते उन्ना चर अफसर प्रशासन सरकार अख चक गल पा के किवें सीखांगे। चाहे घट ही बोल दो चाहे नारी ला दो जिंदाबाद मुर्दाबाद ही कर दो कुछ नहीं 2 मिनट आवाज थोड़ा गला साफ हो जूगा पर बोलिया करो। पर कोई गल नहीं एक दो शब्द गलत बोले जाएंगे फिर की हो जूगा पर मर्यादा च रह के मर्यादा रखनी भी साड़ी जिम्मेदारी है क्यों कई बार किसी की स्पीड फड़ जाने फिर लै गड्डी रुकती नहीं ब्रेकां नहीं लगदियां गाहीं लटा फ्री गए उदों लाहौर ना वगद गए इस करके वह भी ध्यान रखना जरूरी है। पर बोलना जरूरी है साडे लई जे बोलण सिखांगे तां दरी ते बैठना सिखांगे तां असीं लड़ाई जित्तांगे। ते मैं नारियां नाल समाप्त करूंगा तो मैं हरवंश नूं भी कहूंगा गीत भी लिखता तो बोलता भी है 2-4 शब्द कुछ नहीं होंदा साझे कर 2-4 आके कोई बोलू कोई ना कोई बोलो स्टेज पर फिर बैठे नहीं तो अपन ही चलनियां गल्लां। इस करके मैं नारा नाल समाप्ति करूंगा बोलते भी रहेंगे शाम तक बैठे हैं जिन्हें घंटे हजे संगत होर आऊगी सारी नाल मीटिंग करके वह भी तोरांगे। पर अज असी इस वास्ते शुरुआत की है भी कि रोड तो शुरू किया जाए सेक पहुंचे भी धरना शुरू हो गया अज कुछ सफलता मिलती है तो बहुत वड्डी गल हुई जे संख्या ज्यादा होगी तो मैं गरंटी कहना एक अद्धी मंग अपनी जरूर मनी जाऊगी अज जे संगत ज्यादा होगी तो जे घट रहे पर नहीं कोई गल नहीं 1.25 लाख से एक लड़ाऊ कभी गुरु का नाम कलाऊ अपन का सिंह कला कला 1.25 लाख वर्ग है
ਤਾਂ ਇਸ ਕਰਕੇ ਪੰਜ ਬੰਦੇ ਰੋਡ ਬੰਦ ਕਰਨ ਦੀ ਜ਼ਰੂਰਤ ਰੱਖਦੇ ਹਾਂ, ਦਬ ਰੱਖਦੇ ਹਾਂ, ਇਕੱਲੇ ਬੰਦੇ ਵੀ ਰੱਖਦੇ ਹਾਂ ਆਪਾਂ, ਪਰ ਅੱਜ ਦਿਨੀਆਂ ਸੰਗਤ ਇੰਨੀ ਆਈ ਹੈ, ਪਰ ਸੰਗਤ ਬਹੁਤ ਵੱਡੀ ਹੈ, ਰੋੜੀ ਪਿੰਡ ਬਹੁਤ ਵੱਡਾ, ਸੂਰਤੀਆ ਬਹੁਤ ਵੱਡਾ, ਮਲੜੀ ਬਹੁਤ ਵੱਡਾ, ਤਾਂ ਇਸ ਕਰਕੇ ਗਿਣਤੀ ਵੀ ਸਾਡੀ ਵੱਡੀ ਹੋਣੀ ਚਾਹੀਦੀ ਹੈ, ਤੇ ਗਿਣਤੀ ਵੱਡੀ ਨਹੀਂ ਹੁੰਦੀ ਉਹਨਾਂ ਚਿਰ ਸਾਡਾ ਕੰਮ ਨਹੀਂ ਹੁੰਦਾ। ਇਸ ਕਰਕੇ ਕੱਲ੍ਹ ਵੀ ਮੈਂ ਥੋੜ੍ਹੀ ਜਿਹੀ ਗੱਲ ਕਰੂੰਗਾ, ਇੱਥੇ ਲੀਡਰ ਆਏ ਸੀ, ਸਾਰੇ ਕਹਿੰਦੇ ਉੱਥੇ ਕਿਉਂ ਨਹੀਂ ਰੌਲਾ ਪਾਇਆ, ਠੀਕ ਹੈ, ਤਾਂ ਉੱਥੇ ਜਿੰਨੀ ਸੰਗਤ ਗਈ ਸੀ ਰੂੜੀ ਦੀ, ਉਹਨਾਂ ਦੇ ਕਿਹੜਾ ਕੋਈ ਜੰਡੇ ਲੱਗੇ ਸੀ ਜਵਾਨ ਨੂੰ, ਉਹ ਵੀ ਬੋਲ ਸਕਦੇ ਸੀ, ਉਹ ਕਹਿ ਸਕਦੇ ਸੀ ਵੀ ਭਾਈ ਸਾਡੀ ਆਹ ਸਮੱਸਿਆ ਦਾ ਹੱਲ ਕਰ ਦਿਓ, ਕਰਨ ਕੀ ਆਏ ਹੋ, ਉਹ ਕਰਨ ਆਏ ਸੀ 2024 ਦਾ ਪ੍ਰਚਾਰ ਇੱਥੇ ਮੋਦੀ ਦਾ ਵੀ ਸਰਕਾਰ ਦੁਆਰੇ ਬਣ ਜੇ, ਤੇ ਜੇ ਸਰਕਾਰ ਦੁਆਰੇ ਬਣ ਗਈ ਹੁਣ ਤੁਹਾਨੂੰ ਹਾਲਤ ਤੁਹਾਨੂੰ ਪਤਾ ਹੀ ਹੈ, ਉਹ ਮੈਂ ਗਹਿਰਾਈ ਚ ਵਿਸਤਾਰ ਨਾਲ ਕਹਾਣੀ ਨਹੀਂ ਸੁਣਾਊਂਗਾ ਤੁਹਾਨੂੰ, ਉਹ ਲੰਮੀ ਕਥਾ ਹੋ ਜੂ, ਫਿਰ ਉਹ ਨਹੀਂ ਮੈਂ ਉੱਥੋਂ ਤੱਕ ਨਹੀਂ ਜਾਊਂਗਾ, ਕਿਉਂਕਿ 2024 ਦੀ ਜਿਹੜੀ ਸਰਕਾਰ ਚੱਲ ਰਹੀ ਹੈ ਚਾਲਾ ਉਹ ਤੁਹਾਨੂੰ ਚੰਗੀ ਤਰ੍ਹਾਂ ਪਤਾ, ਜੇ ਦੁਬਾਰੇ ਆਊ ਤਾਂ 2 ਵਕਤ ਦੀ ਰੋਟੀ ਦਾ ਮੁਹਤਾਜ ਕਰ ਦੂ, ਯਾਦ ਰੱਖਿਓ, ਆਪਾਂ ਤਾਂ ਜ਼ਰੂਰ ਹੋ ਰਹੇ ਨੇ ਕਿ ਹੋਰ ਦਾ ਪਤਾ ਨਹੀਂ, ਆਪਣੇ ਜਿਹੜੇ ਕਿਸਾਨ ਭਰਾ ਨੇ, ਮਜ਼ਦੂਰ ਵਰਗ ਹੈ, ਦੁਕਾਨਦਾਰ ਵਰਗ ਹੈ, ਚਾਹੇ ਕਰਮਚਾਰੀ ਵਰਗ ਹੈ, ਚਾਹੇ ਸਾਡਾ ਯੂਥ ਹੈ, ਉਹ ਜ਼ਰੂਰ ਹੋ ਜੂਗਾ ਤੁਹਾਨੂੰ ਦੱਸਾਂ ਮੈਂ, ਕਿਉਂਕਿ ਹਾਲਾਤ ਇਸ ਟਾਈਮ ਇਹੋ ਜਿਹੇ ਬਣਦੇ ਪਏ ਨੇ, ਮਣੀਪੁਰ ਦੇ ਵਿੱਚ ਜਾਨਵਰਾਂ ਦੀ ਤਰ੍ਹਾਂ ਤੁਹਾਨੂੰ ਪਤਾ ਹੋਵੇ, ਬਹੁਤ ਜਿਹੜੇ ਕਿ ਜ਼ਿਮੀਦਾਰ ਨੇ, ਸਾਡੇ ਮਜ਼ਦੂਰ ਭਰਾ ਨੇ, ਉਹ ਖੇਤ ਤੋਂ ਘਰ, ਘਰ ਤੋਂ ਖੇਤ, ਉਹਨਾਂ ਨੂੰ ਬਾਹਰਲੀ ਦੁਨੀਆਂ ਬਾਰੇ ਨਹੀਂ ਪਤਾ, ਜਿਹੜੇ ਸਾਡੇ ਵੀਰ ਸੱਜਣ ਪਿੰਡਾਂ ਵਾਲੇ ਬਾਹਰ ਤੁਰਦੇ ਫਿਰਦੇ ਨੇ, ਪਿੰਡਾਂ ਵਾਲੇ ਬੰਦੇ ਜਿਹੜੇ ਜ਼ਿਆਦਾ ਆਉਂਦੇ ਜਾਂਦੇ ਨੇ, ਉਹਨਾਂ ਨੂੰ ਇਸ ਘਟਨਾ ਦਾ ਪਤਾ, ਮਣੀਪੁਰ ਦੇ ਵਿੱਚ ਐਡੀ ਵੱਡੀ ਬੇਸ਼ਰਮੀ ਵਾਲੀ, ਮਤਲਬ ਦੁਨੀਆਂ ਦੇ ਵਿੱਚ ਹੋਣੀ ਨਹੀਂ, ਉੱਥੇ ਸਰਕਾਰ ਹੈ ਬੀਜੇਪੀ ਦੀ, ਦੋ ਕੁੜੀਆਂ ਨੂੰ ਕਹਿਣ ਦਾ ਭਾਵ ਹੈ ਵੀ ਆਪਾਂ ਨੂੰ ਫਰਜ਼ ਬਣਦਾ, ਆਪਾਂ ਨੂੰ ਸਾਰਿਆਂ ਨੂੰ ਲੜਾਈ ਲੜਨ ਦਾ ਅਤੇ ਮਜ਼ਬੂਤ ਹੋ ਕੇ, ਔਰ ਅਸੀਂ ਉਹਦੇ ਜਿੱਦੇ ਮੀਟਿੰਗ ਕੀਤੀ, ਉੱਥੇ ਰਣਨੀਤੀ ਬਣਾਈ ਵਧੀਆ ਢੰਗ ਨਾਲ, ਅੱਜ ਵੀ ਸੰਗਤ ਨਾਲ ਮੀਟਿੰਗ ਕਰਾਂਗੇ, ਲੜਾਈ ਜੇ ਮੰਗਾਂ ਮਨਵਾਉਣੀਆਂ ਨੇ 8 ਘੰਟੇ ਅੱਜ ਕਰ ਦੇਣਗੇ ਪਰ ਚੱਲਣੀ ਨਹੀਂ, ਆਪਾਂ 8 ਘੰਟੇ ਪਰਮਾਨੈਂਟ ਚਲਾਉਣੀ ਹੈ, ਇਹ ਬਿਜਲੀ ਘਰ ਦਾ ਵੀ ਨਿਰਮਾਣ ਕਰਾਉਣਾ, ਔਰ ਮੁਲਾਜ਼ਮ ਵੀ ਕੋਸ਼ਿਸ਼ ਕਰਾਂਗੇ ਵੀ ਵੱਧ ਜਾਣ, ਇਹ 3-4 ਮੰਗਾਂ ਬੜੀਆਂ ਠੋਸ ਨੇ ਜਿਹੜੀਆਂ ਅਸੀਂ ਰੱਖੀਆਂ। ਹਿਟਲਰ ਕੋਲੇ ਉਹ ਕਹਿੰਦਾ ਇਹ ਲੋਕ ਹੈ, 4.5 ਸਾਲ ਚੰਮ ਪਟਾਉਂਦੇ ਆ ਸਰਕਾਰ ਤੋਂ, ਫਿਰ ਜਦੋਂ ਸਰਕਾਰ ਥੋੜ੍ਹਾ ਜਿਹਾ ਇਹਨਾਂ ਨੂੰ ਚੋਗਾ ਪਾ ਦਿੰਦੀ ਆ, ਇਹ ਮੁੜ ਕੇ ਫਿਰ ਸਰਕਾਰ ਕੋਲੇ, ਜਿਹੜੇ ਕੱਲ੍ਹ ਉੱਥੇ ਬੰਦੇ ਗਏ ਆ ਉਹ ਇਹੀ ਬੰਦੇ ਆ ਜਿਨ੍ਹਾਂ ਨੂੰ ਸਰਕਾਰ ਨੇ ਚੋਗਾ ਸਿੱਟਿਆ ਸੀ। ਅਸੀਂ ਭੁੱਲ ਗਏ ਕਿ 7.5 ਲੱਖ ਬੰਦਾ ਅਸੀਂ ਸ਼ਹੀਦ ਕਰਾ ਕੇ ਆਏ ਹਾਂ, ਅਸੀਂ ਕਾਹਦੇ ਤੇ ਡੁੱਲ ਕੇ 2-2 ਹਜ਼ਾਰ ਦੀਆਂ ਪਾਈਪਾਂ ਪਿੱਛੇ ਜਾ ਕੇ, ਅਸੀਂ ਭੁੱਲ ਕੇ ਮਾਵਾਂ ਨੇ ਆਪਦੇ ਪੁੱਤ ਸ਼ਹੀਦ ਕਰਵਾਏ ਉੱਥੇ, ਜੇ ਅਸੀਂ ਉਹ ਚੀਜ਼ਾਂ 'ਚ ਨਾ ਭੁੱਲਦੇ ਤਾਂ ਅੱਜ ਆਪਾਂ ਨੂੰ ਇੱਥੇ ਧਰਨਾ ਲਾਉਣ ਦੀ ਲੋੜ ਨਹੀਂ ਸੀ, ਇਹ ਕਮੀਆਂ ਆਪਣੀਆਂ ਮੰਨੋ ਇਸ ਚੀਜ਼ ਨੂੰ। ਉਦੋਂ ਬਾਅਦ ਸਰਕਾਰ, ਇਹ ਸਭ ਸਰਕਾਰ ਦੀਆਂ ਚਾਲ ਹੈ, ਹੁਣ ਆਪਣਾ ਯੂਥ ਹੈ, ਯੂਥ ਇਹਨਾਂ ਨੇ ਖਤਮ ਕਰਤਾ, ਲੜਾਈ ਕੌਣ ਲੜਦਾ, ਯੂਥ, ਯੂਥ ਕਿਵੇਂ ਖਤਮ ਕਰਿਆ, ਚਿੱਟੇ ਨਾਲ। ਹੁਣ ਇਹ ਚਿੱਟੇ ਦੀ ਸਟੋਰੀ ਮੈਂ ਤੁਹਾਨੂੰ ਸਾਰੀ ਸਮਝਾਉਣਾ, ਚਿੱਟੇ ਦਾ ਤੋੜ ਕੀ ਹੈ, ਗੋਲੀ ਜਿਹੜੀ ਆਪਾਂ ਜੀਭ ਦੇ ਥੱਲੇ ਰੱਖਦੇ ਹਾਂ, ਜਿਹੜੀ PTI ਦੇ ਡਾਕਟਰ ਇਹ ਚੀਜ਼ ਕਹਿੰਦੇ ਕਿ ਜਦੋਂ 49 ਦਿਨ ਲਗਾਤਾਰ ਇਸ ਨੂੰ ਬੰਦਾ ਖਾ ਲੇ ਉਹ ਬੱਚਾ ਪੈਦਾ ਨਹੀਂ ਕਰ ਸਕਦਾ, ਸੋਚੋ ਕਰਨ ਨੂੰ ਸਮਝਿਓ, ਆਪਣੇ ਕਦੋਂ ਤੋਂ ਚੱਲ ਰਿਹਾ, 18, 19, 20, 21, 22 ਇਹ ਕਾਂਡਾ ਫੰਡ ਦੇ ਤਹਿਤ ਆਉਂਦੀਆਂ, ਜਿਹੜਾ ਕਾਂਡਾ ਫੰਡ ਹੈ ਉਹ ਸੈਂਟਰ ਦੇ ਅੰਡਰ ਹੈ, ਕੋਈ ਮੰਨ ਲਾ ਸਟੇਟ ਨਾਲ ਉਹਦਾ ਕੋਈ ਲੱਲਾ ਇਕੱਠਾ ਨਹੀਂ, ਹਰ ਆਪਣੇ ਪਿੰਡ ਦਾ ਬੰਦਾ ਕੀ ਕਰਦਾ, 2-2, 3-3 ਵੀ ਖਾਂਦਾ, ਜ਼ਿਆਦਾ ਵੀ ਖਾਂਦਾ। ਉਹ ਤੋਂ ਬਾਅਦ ਇਹ ਇੱਕ ਸਰਸੇ ਦੇ ਵਿੱਚ ਆਂਕੜਾ ਕੱਢਿਆ ਗਿਆ ਕਾਲਿਆਲੀ ਦਾ, ਇਹ 9 ਮਹੀਨਿਆਂ ਦੇ ਵਿੱਚ 1,76,28,000 ਦੀ ਫਰੀ ਦਿੰਦੇ ਆ, ਏਡੀ ਸਰਕਾਰ ਕਿਹੜੀ ਆਪਣੇ 'ਤੇ ਮਿਹਰਬਾਨ ਆ ਗਈ, ਜੇ ਇਹਨਾਂ ਨੇ ਫਰੀ ਚੀਜ਼ ਦੇਣੀ ਆ ਤਾਂ ਐਜੂਕੇਸ਼ਨ ਦੇਣ, ਸਾਡੇ ਡਾਕਟਰ ਦੇਣ ਇੱਥੇ, ਸਾਨੂੰ ਮਾਸਟਰ ਦੇਣ, ਸਾਨੂੰ ਬਿਜਲੀ ਦੇਣ, ਸਾਨੂੰ ਜਿਹੜੀ ਮੰਨ ਲਓ ਕੋਈ ਲੈਟ ਆ ਕੋਈ ਵੀ ਚੀਜ਼ ਉਹ ਦੇਣ, ਸਾਨੂੰ ਉਹ ਚੀਜ਼ ਫਰੀ ਦਿੱਤੀ ਜਾ ਰਹੀ ਹੈ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਖਤਮ ਕਰ ਰਹੀ ਹੈ। ਇਹ ਗੱਲ ਨੂੰ ਤੁਸੀਂ ਸਮਝੋ, ਜਿਹੜੇ ਜਵਾਨ ਸਤੀਰਾਂ ਨਾਲ ਨਹੀਂ ਡਿੱਗੇ ਅੱਜ ਉਹਨਾਂ ਨੂੰ ਸਰਿੰਜਾਂ ਡਿੱਗੀ ਜਾਂਦੀਆਂ ਹੈਗੀਆਂ, ਇਹ ਆਪਣੀ ਸਾਈਲੈਂਟ ਨਸਲ ਕੁਸ਼ੀ ਹੋ ਰਹੀ ਹੈਗੀ, ਆਉਣ ਵਾਲੀ ਪੀੜ੍ਹੀ ਆਪਣੀ ਆਵਾਜ਼ ਚੱਕਣ ਜੋਗਰੀ ਨਹੀਂ ਰਹਿਣੀ। ਸੋ ਜਾਗੋ, ਮੈਂ ਤਾਂ ਇਹ ਗੱਲ ਕਹਿਣਾ ਕਿ ਹੰਬੜਾ ਮਾਰੋ, ਨਸ਼ਾ ਵੀ ਇੱਕ ਬਹੁਤ ਵੱਡਾ ਕਾਰਨ ਆ ਸਰਕਾਰ ਦਾ ਆਪਣੀ ਨਸਲ ਕੁਸ਼ੀ ਕਾਰਨ ਨੂੰ ਆਪਾਂ ਕੀ ਬੋਲ ਨਾ ਸਕੀਏ, ਜਦੋਂ ਆਪਣੇ ਜਵਾਨ ਆਪਣੇ ਵਿੱਚੋਂ ਇਹ ਨਸ਼ਾ ਪਾਣੀ ਖਤਮ ਹੋ ਜਾਏਗਾ, ਆਪਣਾ ਏਕਾ ਹੋਏਗਾ, ਤਾਂ ਹਿੰਮਤ ਹੀ ਨਹੀਂ ਕੋਈ ਆਪਾਂ ਨੂੰ ਇੱਦਾਂ ਦੇ ਧਰਨਾ ਲਾਉਣਾ ਪੈ ਜੇ। ਰਾਜਨੀਤੀ ਤੋਂ ਉੱਪਰ ਉੱਠ ਕੇ, ਜੋ ਆਪਣੀਆਂ ਆਪਣੀਆਂ ਜਥੇਬੰਦੀਆਂ ਉਹਨਾਂ ਤੋਂ ਉੱਪਰ ਉੱਠ ਕੇ ਇਹ ਪਿੰਡ ਦਾ ਮੁੱਦਾ ਇਹਨੂੰ ਇੱਕ ਹੋ ਕੇ ਲੜੀਏ, ਜੋ ਹੈਗੀ ਉਹ ਆਪਣਿਆਂ ਦੇ ਘਰ ਘਰ ਦੇ ਵਿੱਚ ਰੱਖੀਏ, ਇਹਨੂੰ ਪਬਲਿਕ ਨਾ ਬਣਾਈਏ। ਮੈਂ ਹੱਥ ਜੋੜ ਕੇ ਫਿਰ ਬੇਨਤੀ ਕਰਦਾ ਕਿ ਜੇ ਆਪਾਂ ਇੱਕ ਹੋ ਗਏ ਤਾਂ ਅੱਜ ਤੋਂ ਬਾਅਦ ਰੋੜੀ ਦੇ ਵਿੱਚ ਧਰਨਾ ਨਹੀਂ ਲੱਗੂਗਾ, ਮੇਰੀ ਗਰੰਟੀ ਆ, ਤੇ ਜੇ ਆਪਾਂ ਆਈ ਇੱਥੇ 50-60 ਰਹਿੰਦੇ ਰਹੇ ਤਾਂ ਬਿਜਲੀ ਮੈਨੂੰ ਲੱਗਦਾ ਆਪਣੇ 4 ਹੀ ਘੰਟੇ ਰਹਿ ਜੂਗੀ, ਤੇ ਆਹ ਤਾਂ ਮੇਰੇ ਹਿਸਾਬ ਨਾਲ ਆਪਣੀ ਉਮਰ 'ਚ ਤਾਂ ਬਣਨਾ ਨਹੀਂ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।